ਮੈਂ ਅਲੱਗ ਤੱਕ ਮੈਂ ਸ਼ੁਰੂ ਕਰ ਦਿਆ ਤੰਦੂਰੀ ਰੋਟੀ ਆਪਣੀ ਮਜ਼ਾ ਹੁੰਦਾ ਅਚਾਨਕ ਤਾਂ ਵਧੀਏ ਹਾਲਸ ਦੁੱਧ ਬੱਕਰੀਆਂ ਨਹੀਂ ਚਾਹ ਬਿਸਮਿਲ੍ਲਾਹਿ ਰਹਿਮਾਨ ਰਹੀਮ ਇਯਾ ਕਨਾਬ ਦੁਬਈਆ ਕਨਸਤਾਈਨ ਅਸਲਾਮ ਅਲੈਕੁਮ ਸੁਣਾਓ ਕੀ ਹਾਲ ਚਾਲ ਹੈ ਉਮੀਦ ਕਰਾਂ ਸਾਰੇ ਠੀਕ ਹੋ ਸੋ ਤੁਸੀਂ ਵੇਖ ਰਹੇ ਹੋ ਮੇਰਾ ਚੈਨਲ ਅਸਲ ਮਿਨਾਸ ਅਲਹਮਦੁਲਿਲਾ ਜੀ ਅੱਜ ਦਿਹਾੜਾ ਹੈ ਜੁਮਰਾਤ ਦਾ ਅਤੇ 20 ਜੂਨ ਇਸ ਟਾਈਮ ਖਲੋਤੇ ਹਾਂ ਨਹਿਰੇ ਦੇ ਇੱਥੇ ਅਤੇ ਚੱਲੇ ਹਾਂ ਸਰਾਏ ਲੰਗੀਰ ਉੱਥੋਂ ਲੈਣਾ ਉਮਰ ਨੇ ਜਿਹੜਾ ਨਾ ਮਾਮੇ ਨੇ ਪੁੱਤਰ ਉਸ ਲੈਣਾ ਮੋਟਰਸਾਈਕਲ ਨਵਾਂ ਉਹ ਕਢਵਾਉਣ ਚੱਲੇ ਹਾਂ ਹੁਣ ਸਰਾਈ ਵੀਡੀਓ ਨੂੰ ਐਂਡ ਤੱਕ ਵੇਖੋ ਚੈਨਲ ਸਬਸਕ੍ਰਾਈਬ ਕਰੋ ਵੀਡੀਓ ਲਾਈਕ ਕਰੋ ਅਤੇ ਸ਼ੇਅਰ ਕਰੋ ਰਾਤੀ ਹੋਈ ਹੈ ਬਾਰਿਸ਼ ਤਾਂ ਹੁਣ ਜਿਹੜਾ ਨਾ ਟੈਂਪਰੇਚਰ ਥੋੜ੍ਹਾ ਲੋ ਹੋਈ ਹੈ ਗਰਮੀ ਨਾਲ ਪਰਸੋਂ ਢੇਰ ਸਾਰਾ ਸੀ ਅਤੇ ਨਾਲ ਵਿੱਕੀ ਅਤੇ ਉਮਰ ਨਵਾਂ ਮੋਟਰਸਾਈਕਲ ਲੈਣਾ ਹੁਣ ਪਤਾ ਨਹੀਂ ਲੱਭ ਸੀ ਵੀ ਕਿ ਨਾ ਕੀ ਆਏ ਹੁਣ ਈਦ ਨੇ ਛੁੱਟੀਆਂ ਤੋਂ ਬਾਅਦ ਹੁਣ ਚੱਲੇ ਹਾਂ ਸਰਾਏ ਲੰਗੀਰ ਇਨਸ਼ਾਅੱਲਾ ਜੀ ਜਾ ਕੇ ਨਾ ਜਿਹੜਾ ਏਜੰਸੀ ਹੈ ਦੱਸਾਂਗੇ ਕਿ ਰੇਟ ਕੇ ਚੱਲ ਰਹੇ ਮੋਟਰਸਾਈਕਲਾਂ ਨੇ ਲੈਣਾ ਤਾਂ ਹੁੰਡਾ 70 ਹੈ ਪਰ ਦੂਏ ਵੀ ਚੈੱਕ ਕਰਾਂਗੇ ਹੁੰਡਾ 125 ਤਾਂ ਕੀ ਕੀ ਰੇਟ ਚੱਲ ਰਹੇ ਪਤਾ ਨਹੀਂ ਮਹਿੰਗੇ ਹੋਏ ਨੇ ਸਸਤੇ ਹੋਏ ਲੈਣਾ ਤਾਂ ਆਈਏ ਪਹੁੰਚ ਗਏ ਜੀ ਸਰਾਏ ਲੰਗੀਰ ਅਤੇ ਇਹ ਹੁੰਡਾ ਨਹੀਂ ਏਜੰਸੀ ਹੈ ਪਹਿਲਾਂ ਇੱਥੋਂ ਪਤਾ ਕਰਨੇ ਆ ਸ਼ਾਇਦ ਲੱਭ ਹੀ ਜਾਵੇ ਮੋਟਰਸਾਈਕਲ ਖਲੋਤੇ ਨੇ ਬਣ ਚੈੱਕ ਕਰਨੇ ਆ ਇੱਥੋਂ ਦਾ ਹੈ ਕੋ ਨਹੀਂ ਆ ਰਹੇ ਪਰਸੂ ਲੱਭ ਸੀ ਹੁਣ ਅੱਗੇ ਜਾ ਕੇ ਚੈੱਕ ਕਰਨੇ ਆ ਕਿਧਰੇ ਇੱਕ ਹੈ ਵਾ ਏਜੰਸੀ ਸਰਾਏ ਲੰਗੀਰ ਵਿੱਚ ਉੱਥੋਂ ਨਾ ਲੱਭਾ ਤਾਂ ਫਿਰ ਜੇਲਮ ਚੱਲ ਸਾਂ ਮੋਟਰਸਾਈਕਲ ਦਾ ਲੰਬਾ ਕੋ ਨਹੀਂ ਤਾਂ ਸਲਾਹ ਚੇਂਜ ਹੋ ਗਈ ਹੈ ਪਰਸੋਂ ਹੀ ਆਪਸਾਂ ਲੈਣ ਅਤੇ ਹੁਣ ਆਏ ਹਾਂ ਇੱਥੇ ਇਲੈਕਟ੍ਰੀਸ਼ਨ ਕੋਲ ਕੌਣ ਹੈ ਬਲਬ ਗੱਡੀ ਨਾਲ ਆ ਸਾਰੇ ਹੀ ਬੰਦ ਨੇ ਇੱਕੋ ਹੀ ਦੁਕਾਨ ਖੁੱਲ੍ਹੀ ਹੈ ਅਤੇ ਬਲਬ ਪਵਾ ਲਈਏ ਫਿਰ ਇਨਸ਼ਾਅੱਲਾ ਚਲਾਂਗੇ ਵਾਪਸ ਅਲਹਮਦੁਲਿਲਾ ਜੀ ਟਾਈਮ ਹੋ ਗਿਆ 5:30 ਨਾਲ ਅਤੇ ਮੌਸਮ ਬੜਾ ਪਿਆਰਾ ਹੋ ਗਿਆ ਜਿਹੜਾ ਝੜ ਛੜ ਪਏ ਘੰਟਾ ਡੇਢ ਹੋ ਗਿਆ ਹਵਾ ਠੰਡੀ ਚੱਲਣ ਲੱਗੀ ਹੈ ਅਤੇ ਹੁਣ ਆਏ ਹਾਂ ਇੱਥੇ ਹੋਟਲ 'ਤੇ ਬੋੜਾਂ ਪਾਣੀ ਦੇਣ ਲਿਆ ਇਹ 3-4 ਦਿਹਾੜਾ ਹੋ ਗਏ ਨੇ ਬੰਦ ਹੈ ਉਹ ਪਾਣੀ ਸ਼ਾਣੀ ਕੋਨੇ ਦਿੱਤਾ ਸੁੱਕਣਾ ਜਾਵਾਂ ਅੱਗੇ ਜਿਹੜਾ ਨਾ ਸਾਵਣ ਭਾਦਰ ਆਵਣ ਲਿਆ ਤਾਂ ਉਸ ਵੀ ਕੋਈ ਨਹੀਂ ਮਸਲਾ ਪਾਣੀ ਵੀ ਪਰ ਹੈ ਜਿਹੜੀ ਹੈ ਨਾ ਖੁਸ਼ਕ ਹੋਣ ਲੱਗੀ ਹੈ ਇਸ ਦੀ ਲੋੜ ਹੈ ਪਾਣੀ ਥੱਲਾ ਹੋਸਪਿਟਲ ਨੇ ਕੈਂਟੀਨ ਵੀ ਖੁੱਲ੍ਹ ਗਈ ਹੈ VIP ਜਿਸ ਵੇਲੇ ਸਰਾਈ ਗਏ ਤਾਂ ਉਹ ਗਰਮੀ ਆਇਆ ਸੀ ਪਰ ਨਾ ਹੁਣ ਮੌਸਮ ਠੀਕ ਹੋ ਗਿਆ ਗੋਡੀ ਕਾਰ ਸੇ ਪਾਣੀ ਦੇ ਵੀ ਅਸੀਂ ਪਾਣੀ ਲੈ ਆਈਏ ਗੋਡੀ ਕਾਰ ਮੈਂ ਅਸਲ ਨਾਲ ਜਾਣਾ ਪਾਣੀ ਲੈ ਆਵਾਂ ਮੈਂ ਵੀ ਪਾਣੀ ਆਉਣ ਦਾ ਹੋਟਲ ਬੰਦ ਆ ਤਾਂ ਪਾਣੀ ਕੋ ਨਹੀਂ ਜੀ ਹਸਨ ਹਸਨ ਪਾਣੀ ਭਰ ਵੀ ਆਉਂਦਾ ਅਤੇ ਚੰਗਾ ਪਾਣੀ ਚੜ੍ਹੇ ਹੈ ਸਹੀ ਹਵਾ ਚੱਲਣ ਲੱਗੀ ਹੈ ਤਾਂ ਠੰਡੀ ਹਵਾ ਪਾਣੀ ਵੀ ਸਾਫ਼ ਹੋਇਆ ਨਹਿਰੇ ਨਾਲ ਰਸ਼ ਪਏ ਹੈ ਰੋਡੇ ਦਾ ਦੂਆ ਕੂਲਰ ਸਾੜ ਛੱਡਿਆ ਸਾ ਦੂਆ ਕੂਲਰ ਹੈ ਹੋਰ ਆਣ ਸੋ ਛੇ ਪੂਰੇ ਦੋ ਉੱਧਰ ਵੀ ਸਾੜਨੇ ਨਾ ਚਾਰ ਇੱਧਰ ਖੁਸ਼ਕ ਹੋਈ ਹੈ ਤਾਂ ਅਲਹਮਦੁਲਿਲਾ ਜੀ ਪਾਣੀ ਸ਼ਾਣੀ ਜਿਹੜਾ ਨਾ ਅਸਾਂ ਸਾੜ ਛੋੜਿਆ ਹੁਣ ਚੱਲੇ ਆ ਪੱਬੀ ਚਾਹ ਨਹੀਂ ਪੀਣੇ ਵਾਸੀ ਅਤੇ ਬੱਕਰੀਆਂ ਦੁੱਧੇ ਨੇ ਭਾਈ ਸੁਹਾਗ ਤਾਂ ਉਮਰ ਹੀ ਆ ਗਏ ਨੇ ਸੁਣਾਓ ਕੀ ਹਾਲ ਹੈ ਲੈ ਲੈ ਬਾਈ ਕਾਰਡ ਹੈ ਬਾਈ ਕਾਰਡ ਹੋਰ ਕਿੱਥੇ ਅਗਾ ਜਾਣਾ ਨਾ ਮੁਫਤੇ ਨਹੀਂ ਚਾਹ ਨਹੀਂ ਠੂਠੀ ਮੁਫਤੇ ਨਹੀਂ ਨਹੀਂ ਉਹ ਬੱਕਰੀ ਨੇ ਦੁੱਧ ਆਣੀ
ਦੁੱਧ ਨਹੀਂ ਉਹਨੇ ਆਣਾ ਚਲੀਏ ਪੱਬੀ ਤੇ ਚਾਹ ਪੀਣ ਚਲੀਏ ਬੱਕਰੀ ਨੇ ਦੁੱਧ ਨਹੀਂ ਚਾਹ ਨਹੀਂ ਲੱਭਦੀਆਂ ਆਈ ਮਾਈ ਅੱਜ ਕੱਲ੍ਹ ਜਿਹੜਾ ਨਾ ਇਹ ਬਾਹਰ ਹੈ ਦੀਵੀਆਂ ਵਿਹਲੀਆਂ ਖੜਨ ਤੋਂ ਬਾਅਦ ਅਤੇ ਹੁਣ ਬਾਜਰਾ ਸ਼ਾਜਰ ਰਾਸਣ ਕਿਧਰੇ ਕਿਧਰੇ ਅੱਜ ਕੱਲ੍ਹ ਸਾਰੀ ਪੋਲੀ ਪੋਲੀ ਹੈ ਜਿਹਾ ਲੱਗਣਾ ਜਿਹਾ ਪੋਲੀ ਰਾਹ ਹੀ ਨਹੀਂ ਹੈ ਚੈੱਕ ਪੂਰੇ ਪਿੰਡੇ ਬੜੇ ਹੁੰਦੇ ਨੇ ਅਤੇ ਮੋਟਰਸਾਈਕਲ ਇੱਕਦਮ ਪੰਚਰ ਹੁੰਦੇ ਅੱਛਾ ਤੱਕ ਨਜ਼ਰ ਜਾਂਦੀ ਨਾ ਸਾਰੀ ਗੱਲ ਪੋਲੀ ਪੋਲੀ ਮਾਲ ਵਾਪਸ ਲੈ ਕੇ ਆਵਣ ਲੱਗੇ ਪੱਬੀ ਨੂੰ ਜਗਾ ਕੇ ਚਾਵਾਂ ਪੈਣ ਲੀਆਂ ਮੌਸਮ ਸਾਫ਼ ਹੋਈ ਆ ਸਾਹਮਣੇ ਪਹਾੜ ਹੀ ਨਜ਼ਰ ਆਉਣ ਲੱਗੇ ਨੇ ਸਹੀ ਬਾਰਿਸ਼ ਕੋਈ ਨਹੀਂ ਹੋਈ ਤਾਂ ਇਸ ਵਜ੍ਹਾ ਤੋਂ ਨਾ ਮੋਟਰਸਾਈਕਲ ਬੜਾ ਸਹੀ ਨਹੀਂ ਚੱਲਣਾ ਰੇਤ ਚੰਗੀ ਪੱਲੀ ਹੈ ਵਜ੍ਹਾ ਤੋਂ ਨਾ ਮੋਟਰਸਾਈਕਲ ਫਸ ਜਾਣਾ ਕਿਸੇ ਜਗ੍ਹਾ ਇਹ ਚੱਕੋ ਇਸ ਸਾਈਡ ਤੇ ਜਿਹੜਾ ਨਾ ਪਾਣੀ ਬਹੁਤ ਘੱਟ ਹੁੰਦਾ ਹੈ ਨਲਕੇ ਨਾਲ ਵੀ ਬੋਰ ਹੈ ਨਾ ਉਹ ਬੜਾ ਡੂੰਘਾ ਹੁੰਦਾ ਗਰਾਂ 60-70 ਤੈਂ ਪਾਣੀ ਨਿਕਲ ਆਉਣਾ ਇੱਥੇ 200-250 ਤੇ ਜਾ ਕੇ ਬੋਰ ਕਰੋ ਤਾਂ ਪਾਣੀ ਨਿਕਲਣਾ ਅਤੇ ਰਾਹ ਗੁਜ਼ਰ ਵਾਸੀ ਤਾਂ ਇੱਥੇ ਨਾ ਮਾਲੇ ਵਾਲੇ ਵਾਸੀ ਨਲਕੇ ਲੱਗੇ ਹਨ ਜੇ ਸਾਰੇ ਅੱਗੇ ਹਲੀ ਦੇ ਨਾ 3-4 ਨਲਕੇ ਲੱਗੇ ਇੱਕ ਇਹ ਲੱਗੇ ਆ ਨਾਲ ਗਲਾਸ ਹੀ ਪਏ ਹੈ ਲੋਟਾ ਵੀ ਬੁਧੂ ਕਰਨੇ ਵਾਸੀ ਬਣੇ ਖੁਰਾ ਛੁਰਾ ਵੀ ਬਣੇ ਆ ਜਿਹੜਾ ਨਾ ਡੱਬ ਛੋੜਨ ਪਾਣੀ ਜਿਹੜਾ ਮਾਲ ਮਾਲ ਕੇ ਪੀਣੇ ਵਾਸੀ ਜਾ ਜਿਹੜੇ ਹੁੰਦੇ ਨੇ ਪ੍ਰਿੰਟੇ ਛਿੰਦੇ ਉਹਨਾਂ ਨੂੰ ਇਹ ਜਿਹੜਾ ਨਲਕਾ ਲੱਗੇ ਆ ਇਹ ਹੋਇਆ ਖਰਾਬ ਨਹੀਂ ਬੋਕੀ ਵੀ ਲਾਹ ਹੀ ਨੇ ਹੱਥੀ ਇਹ ਚੱਲਣਾ ਨਾ ਤੇ ਖਰਾਬ ਹੋ ਜਾਣਾ ਚੱਲਣਾ ਰਹੋ ਗੇੜਨੇ ਰਹੋ ਪਾਣੀ ਛਾਣੀ ਪੀਣੇ ਰਹੋ ਉਹ ਸਹੀ ਰਹਿੰਦਾ ਇਹ ਕੁਝ ਧਿਆਨ ਤੱਕ ਸਹੀ ਕਰਾ ਤਾਂ ਇਨ ਸ਼ਾ ਅੱਲਾ ਵੀ ਬਲਾ ਵੀ ਪਾਵਾਂ ਅਤੇ ਉਹ ਪੰਜਾਬੀ ਡੇਲੇ ਕੋਲ ਤਕਰੀਬਨ ਅਲਹਮਦੁਲਿਲਾ ਜੀ ਪਹੁੰਚ ਆਇਆ ਡੇਰੇ 'ਤੇ ਅਤੇ ਨਿੱਕੇ ਨਿੱਕੇ ਭੇਡੂ ਕੱਢੇ ਨੇ ਬਾਹਰ ਮੈਂ ਅਲਾਂ ਕਿ ਤੱਕ ਮੈਂ ਸ਼ੁਰੂ ਕਰ ਲਿਆ ਕੀ ਹੋਈ ਮੈਂ ਇਹਨਾਂ ਪਾਣੀ ਡਾਹਿਆ ਇਸ ਟਾਈਮ ਨਾਲ ਬੋਤਲਾਂ ਪਈਆਂ ਪਾਣੀ ਵਾਸਤੇ ਛੱਪੜ ਬਣਾਏ ਨੇ ਵਿੱਚ ਮਾਲ ਛਾਲ ਡੱਕਣੇ ਨੇ ਕੁਝ ਉਹ ਤੇ ਤੰਦੂਰੀ ਵੀ ਤਾਜ਼ੀ ਨੇ ਰੋਟੀਆਂ ਲਾਉਣੇ ਵਾਸੀ ਮਾਸ਼ਾਲਾ ਤੰਦੂਰੀ ਤਾਜ਼ੀ ਨੇ ਮਿੱਟੀ ਨਹੀਂ ਸਹੀ ਲੇ ਲਾ ਕੇ ਤੰਦੂਰੀ ਰੋਟੀ ਆਪਣੀ ਮਜ਼ਾ ਹੁੰਦਾ ਟੁੱਟੀ ਅੰਦਰ ਤੰਦੂਰੀ ਬਸ ਇੱਕ ਇਹ ਛੱਪੜ ਹੈ ਸ਼ਬੀਰ ਗੁੱਜਰ ਲੈਣ ਦੀ ਮੰਜੀ ਹੁਣ ਚੱਲੇ ਹਾਂ ਉੱਪਰ ਉੱਪਰ ਬੈਸਾਂ ਨਾਲ ਚਾਹ ਪੀਸਾਂ ਚਾਹ ਲੱਸੀ ਬਾਈ ਮਾਸ਼ਾਅੱਲਾ ਵਿਊ ਚੈੱਕ ਕਰੋ ਸਫਾਇਆ ਹੋਇਆ ਹਰ ਪਾਸੇ ਇਹ ਥੱਲੇ ਮਾਲੇ ਵਾਸੀ ਬਣਾਏ ਨੇ ਜਾੜੀਆਂ ਜੀਆਂ ਅਤੇ ਹਵਾ ਜਿਹੜੀਆਂ ਨੇ ਸਹੀ ਮਜ਼ੇ ਨਹੀਂ ਚੱਲਣ ਲੱਗੀ ਹੈ ਠੰਡੀ ਇਹ ਜੀ ਸੈਨੀ ਸੈਨੀ ਸੁਣਾ ਕੀ ਹਾਲ ਹੈ ਹੈਰ ਹੈ ਬੋਲ ਇਹ ਸ਼ਬੀਰ ਨਾ ਬੇਟਾ ਬੋਲ ਐਵੇਂ ਬੋਲਣਾ ਤਾਂ ਕੈਮਰਾ ਆਨ ਕੀਤਾ ਤਾਂ ਚੁੱਪ ਹੋ ਗਿਆ ਭਾਈ ਕੀ ਹੋਇਆ ਕੀ ਹੋਇਆ ਜੀ ਹੈਂ ਅੱਬ ਠਾਕਿਆ ਤਾਂ ਨਹੀਂ ਆ ਉਸਤਾਦ ਨਾਲ ਗੜਵੀ ਪਾਣੀ ਲੈਂਦਾ ਗੜਵੀ ਵਾਹ ਜੀ ਵਾਹ ਚਾਹ ਵੀ ਆ ਗਈ ਨਾਲ ਅਤੇ ਇਸ ਕੀ ਆਉਂਦੇ ਹੋ ਹੈਂ ਚੈਨਕ ਤਾਂ ਵਧੀਏ ਹਾਲਸ ਦੁੱਧ ਬੱਕਰੀਆਂ ਨਹੀਂ ਚਾਹ ਹੈਂ ਆਹ ਕੋਈ ਪਤਲਾ ਲੱਗਣਾ ਕੋਈ ਕਿਤੇ ਤਾਂ ਨਹੀਂ ਹੈ ਮਾਸ਼ਾਅੱਲਾ ਜੀ ਮਾਲ ਮੋੜਾ ਹੈ ਅਤੇ ਬੱਦਲ ਹੀ ਸਹੀ ਝੜਕ ਆਉਣ ਲੱਗੇ ਹੈ ਬਾਰਿਸ਼ ਸਹੀ ਬਣਕ ਆਉਣ ਲੱਗੀ ਇਸ ਸਾਈਡ ਨੂੰ ਕਾਲੇ ਬੱਦਲ ਹੋ ਗਏ ਨਾ ਹੁਣ ਅੱਲਾ ਹੈਰ ਕਰਿਆ ਬੱਦਲ ਲਵੇ ਸਹੀ ਗਿੱਲੇ ਹੋਣੇ ਨਾ ਮਸਲਾ ਕੋਈ ਨਹੀਂ
ਇਹ ਤਨਵੀਰ ਗੁਜਰ ਤਨਵੀਰ ਗੁਜਰ ਕੀ ਹਾਲ ਹੈ ਸਭ ਠੀਕ ਠਾਕ ਹੈ ਹੈ ਈਦ ਕਿਵੇਂ ਗੁਜ਼ਰੀ ਹੈ ਜ਼ਬਰਦਸਤ ਜ਼ਬਰਦਸਤ ਮਾਸ਼ਾਅੱਲਾ ਸਹੀ ਵਿਕੀ ਜੀ ਠੀਕ ਠਾਕ ਹੈ ਕਿਤਨਾ ਹੀ ਮਾਲ ਵਿਕੀ ਮਾਲ ਵਿਕੇ ਨੇ ਕੋਈ 12 13 ਪਾਰ ਹਾਲਾ ਸਹੀ ਹੈ ਹੋਰ ਸਭ ਠੀਕ ਠਾਕ ਹੈ ਹੈ ਮਾਲ ਅੱਜ ਪੱਬੀ ਕੋਨੇ ਗਿਆ ਨਾ ਪੱਬੀ ਕੋਨੇ ਅੱਜ ਮਹਿਰ ਹੈ ਹਾਲਾ ਮਹਿਰ ਕੋ ਵੱਲ ਗੱਲ ਹੈ ਵਾਸ਼ਾ ਠੀਕ ਹੈ ਜੀ ਹਾਂ ਨਹਿਰ ਦਾ ਵਾਸ਼ਾ ਵਾਸ਼ਾ ਸਹੀ ਹੈ ਆਇਆ ਜੀ ਤੂਫਾਨ ਸਹੀ ਕੌਣ ਹੈ ਨਹਿਰੀ ਨਾਲ ਖੜਾ ਹੋਇਆ ਸਹੀ ਤੇ ਇਹ ਉੱਠੀ ਕੋ ਨਹੀਂ ਆਨੇ ਥੱਲੇ ਨਹੀਂ ਜਾਣਾ ਤੇ ਮੈਂ ਅੰਦਰ ਹੋਵਾਂ ਤੇ ਬਾਰਿਸ਼ ਲਵੇ ਰਾਤੀ ਵੀ ਅਸੀਂ ਬਾਹਰ ਬੈਠੇ ਨੇ ਬਾਰਿਸ਼ ਲੱਤੀ ਕੋ ਨਹੀਂ ਆਨੇ ਬਦਲੇ ਪਓ ਲੋਕਾਂ ਦੀਆਂ ਰੋਣੇ ਅੱਖੀਆਂ ਉਹ ਸਾਡਾ ਰੋਂਦਾ ਹੈ ਦਿਲ ਮਹਾਇਆ ਉਹ ਲੋਕਾਂ ਦੀਆਂ ਰੋਣੇ ਅੱਖੀਆਂ ਹੁਣ ਹੀ ਚੱਲੇ ਆ ਵਾਪਸ ਗ੍ਰਾਂ ਬਦਲ ਤੇ ਖੁੰਝ ਗਿਆ ਕਿਸਮ ਨਾਲ ਨੇਰੀ ਵੀ ਆਸਤਾ ਰੁਕੀ ਗਈ ਹੈ ਅਸਾਂ ਆਖਿਆ ਵੇਲੇ ਨਾਲ ਘਰ ਹੀ ਲੱਗੇ ਜਾਈਏ ਥੱਲੇ ਲੈ ਕੇ ਜਾਣ ਲੱਗੇ ਸ਼ਬੀਰ ਬਚਤ ਹੋ ਗਈ ਹੈ ਉਹ ਹੋ ਜਾਏ ਇਹੀ ਗੱਲ ਵਲੌਗ ਇੱਥੇ ਐਂਡ ਕਰਨੇ ਆ ਇਨਸ਼ਾਅੱਲਾ ਮਿਲਾਂਗੇ ਅਗਲੇ ਵਲੌਗ ਵਿੱਚ ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਸੀ ਅੱਲਾ ਹਾਫਿਜ਼